अस्सलाम वालेकुम, की हाल चाल है ताड़ा? ठीक ठाक हो तुसी सारे? कैसी तबीयत है ताड़ी सारियां दी? अल्लाह करे तुसी सारे हंसते रहो ते वास्ते रहो ते ताड़ी सारियां दी खैरियत और नेक मतलूब है। ते बार जड़ा बदल महकमा मौसमियात दस आवे कि अज धुप निकली, मैं तुहानू दसा कि धुप निकली, मैं बड़ी खुश हुई। मैं कहा लो भी धुप निकली है, जरा जे मैं बाहर जानी हाँ, मैं नीचे जाके हले चाय दा एक कप बनाए आवे, तो हले मैं सोच ही रही सां ते धुप गई गायब। 5 मिनट जड़ा है ना, 5 मिनट भी नहीं रुकी तो बस वह खुशी जी अधूरी दी अधूरी रह गई। तो बस फिर वो ही कमरिया असं बैठे हाँ, बल्कि ठंड बढ़ गई है। तो इस तो फिर अंदर अंदर तक ही असं महदूद हो गए हैं कि बाहर जाण दा तसव्वुर नहीं है। तो नायाब जमाने के हवालिया के नाल असं रोज़ किसी ना किसी चीज़ का जिक्र करने हाँ, जो वह दुनिया च मौजूद ने चीज़ा, वह चीज़ा खत्म नहीं हुई ने किसी ना किसी, या तो उन्होंने थोड़ी जी अपनी शक्ल वटा ली है, या फिर वो उसी शक्ल च मौजूद ने पर तादाद घट हो गई है, पर है मतलब बिल्कुल ख़त्म नहीं हुई कोई चीज़ा। जिमें अज असी गल करांगे मंजी के हवाले ना, कि अपने जो मंजी ते सोने वेड़े होंगे सन, तो मंजियाँ लाजम मलजूम। हुण मंजी इन्ना उस तरह नहीं रहा कि जिस तरह पहले कभी किसी जमाने च मंजी उत्ते सुता जांदा सी, ते मंजी नूं शौक दे नाल इस्तेमाल किया जांदा सी। हुण मंजियां दी जगह ते बैड आ गए ने, जबरदस्त बैड, बड़े अच्छे अच्छे बैड, बड़े सोहणे बैड आ गए ने। लोकां ने अपने घर भी उस तरह वेड़े खत्म हो गए ने, ते अंदरां विच बैड ला ले ने, ते बैडां दी पता नहीं मेरे एह की हो गया, इत्थे बुड़ी जा रहा बार बार। अच्छा चलो हुण ठीक है, ते बैड ला ले ने लोकां ने, ते मंजियां गईयां मुक, ते हुण हैगियां ने मंजियां हर घर विच, ज़्यादातर घरां विच शहरां विच ते मंजी दा वजूद खत्म हो गया। जे बैड बड़े बड़े बंगले बन गए ने, बड़े बड़े शानदार लोकां ने बना ले ने, कोठियां बना लईयां ने, ते बंगले बना ले ने, ते महल बना ले ने, ते मंजी हो गई उत्थों गायब। ते जिथे हरे साढ़े दही इलाके जिहड़े ने उहनां विच हले भी हैगियां ने, पर फिर भी इन्ना उन्होंने इस्तेमाल नहीं है जिस तरह पहले होंदा सी, क्योंकि उन्होंने इलाकों से फिर लोगों ने अपने घर बना लेने, कोई अपने बैडशेड लै लेने, थोड़ा थोड़ा बहुत इस्तेमाल का रह गया। वरना पहले जिन्हें सोना सी वह मंजी तो सिवा कितने सोएगा। मंजी ऐसा आइटम होंदा सी कि बरांडे च खिंच लो, कमरे तो बरांडे च लैवो, बरांडे चो खिंच के विहड़े च लैवो, तो वह मंजा जड़ा वे वह जरूरी आइटम होंदा सी, सोण वास्ते, रहण वास्ते, बहण वास्ते, सब्जी कटनी है, सिलाई करनी है, बच्चियां ने बैठ के रोटी खानी है, कुछ करना है, मंजी का इस्तेमाल बहुत ज़्यादा होंदा सी। तो हुण जमाने नायाब होए, हुण मंजियां नहीं रही। पहले जमाने तो मंजियां जड़ा होंदा सी उन्हों लिया जांदा सी, फिर उन्हों सूत्र होंदा सी, एक सूत्र दे नाल उन्हों मंजियां नूं उणिया जांदा सी। कुछ लोग खुद उणदे सन, नहीं तो जिहड़े तुहाडे मुहल्ले विच या गली च या जिहड़े लोग आंदे सन उणन वाले, उन्हां को उणवाई जांदी सी मंजी। ते मंजी जिहड़ी है फिर उह सूत्र दे नाल उण के, ते फिर उहदे जिहड़ा हुंदा सी ना पैरां वाला हिस्सा, पाइंटी कहिंदे सन जिहड़ा, उह उत्थे फिर मोटी रस्सी दे नाल ਉਹ ਫਿਰ ਉਹਨੂੰ ਉਹਦਾ ਖਿੱਚਿਆ ਜਾਂਦਾ ਸੀ, ਉਹਨੂੰ ਪੈਰਾਂ ਵਾਲੀ ਜਗ੍ਹਾ ਉਹਦੀ, ਅਤੇ ਉਹ ਫਿਰ ਕੱਸ ਕੇ ਮੰਜਾ ਤਿਆਰ ਹੋ ਜਾਂਦਾ ਸੀ। ਬਸ ਫਿਰ ਤੁਸੀਂ ਉੱਥੇ ਸੋਵੋ, ਸਰਾਣਾ ਰੱਖ ਕੇ, ਸਾਦਾ ਸਰਾਣਾ ਰੱਖ ਕੇ ਲੇਟੋ, ਤੁਸੀਂ ਉੱਥੇ ਬਿਸਤਰਾ ਵਿਛਾ ਲਓ, ਦਰੀ ਵਿਛਾ ਕੇ ਸੋਵੋ। ਲੇਕਿਨ ਕਮਰ ਵੀ ਬੜੀ ਸਹੀ ਰਹਿੰਦੀ ਸੀ, ਔਰ ਮੰਜੀ ਦਾ ਇਸਤੇਮਾਲ ਹਰ ਲਿਹਾਜ਼ ਨਾਲ ਬਿਹਤਰੀਨ ਸੀ। ਕਿ ਫਿਰ ਜੋ ਥੋੜ੍ਹਾ ਕੁਛ ਅਰਸਾ ਕਰਕੇ ਮੰਜੀ ਢਿੱਲੀ ਪੈ ਜਾਣੀ ਨਾ, ਅਤੇ ਫਿਰ ਉਹ ਮੰਜੀ ਨੂੰ ਕਹਿਣਾ, ਉਹਨਾਂ ਨੇ ਕਹਿਣਾ ਕਿ ਚਲੋ ਵੀ ਕੱਸ ਲਈਏ। ਫਿਰ ਸਾਡੇ ਅੱਬੂ ਨੇ ਇਸ ਤਰ੍ਹਾਂ ਇੱਕ ਪੈਰ ਜ਼ਮੀਨ 'ਤੇ ਰੱਖਣਾ, ਇੱਕ ਪੈਰ ਉਹਦੀ ਜਿਹੜਾ ਨਾ ਉੱਤੇ ਰੱਖਣਾ ਮੰਜੀ 'ਤੇ, ਅਤੇ ਉਹਨੂੰ ਫਿਰ ਇਸ ਤਰ੍ਹਾਂ ਸਾ ਕਰਕੇ ਖਿੱਚਣਾ। ਉਹ ਜੀ ਰੱਸੀ ਢਿੱਲੀ ਹੋਈ ਹੁੰਦੀ ਸੀ, ਉਹ ਬੜੀ ਹੁੰਦੀ ਸੀ, ਕੋਈ ਮੁਸ਼ਕਿਲ ਇੰਨਾ ਨਹੀਂ ਸੀ। ਉਹ ਫਿਰ 10-15 ਦਿਨ ਬਾਅਦ ਮੰਜੀ ਦੇ ਇਸਤੇਮਾਲ 'ਤੇ ਸੀ, ਉਹ ਥੋੜ੍ਹੀ ਮੰਜੀ ਕੱਸ ਲਈ ਜਾਂਦੀ ਸੀ ਕਿ ਥੋੜ੍ਹਾ ਜਿਹਾ ਬਈ ਕੱਸ ਲਵੋ, ਮੰਜਾ ਕੱਸ ਲਵੋ, ਤਾਂ ਕਿ ਵਿੱਚ ਫਿਰ ਸੌਣ 'ਚ ਕੋਈ ਮਸਲਾ ਨਾ ਹੋਵੇ। ਅਤੇ ਉਹ ਫਿਰ ਮੰਜੀ ਨੂੰ ਕੱਸਿਆ ਜਾਂਦਾ ਸੀ। ਉਹ ਮੰਜੀ ਦੀ ਬੜੀ ਉਹ ਕੀਤਾ ਸੀ, ਰੰਗ ਬਿਰੰਗੀਆਂ ਮੰਜੀਆਂ ਆਉਂਦੀਆਂ ਸਨ, ਬੜੇ ਬੜੇ ਸੋਹਣੇ ਪਾਵਿਆਂ ਵਾਲੀਆਂ, ਕਿ ਬੜੇ ਖੂਬਸੂਰਤ ਪਾਵੇ ਹੁੰਦੇ ਸਨ। ਪਰ ਉਹ ਫਿਰ ਲੋਕ ਆਪਣੇ ਕਮਰਿਆਂ 'ਚ ਇਸ ਤਰ੍ਹਾਂ ਵਿਛਾ ਦਿੰਦੇ ਸਨ ਕਿ ਇੱਕ ਦੋ ਸੋਹਣੀ ਮੰਜੀ ਲੈ ਕੇ, ਤੋ ਸੋਹਣਾ ਬਿਸਤਰਾ ਵਿਛਾ ਕੇ, ਤੋ ਉਹਨਾਂ ਨੂੰ ਕਰ ਦਿੱਤਾ ਜਾਂਦਾ ਸੀ ਕਿ ਬਈ ਜਿੱਥੇ ਘੱਟ ਇਸਤੇਮਾਲ ਹੁੰਦਾ ਸੀ। ਆਮ ਇਸਤੇਮਾਲ ਦੀ ਜਿਹੜੀ ਮੰਜੀ ਸੀ ਉਹ ਇਸ ਤਰ੍ਹਾਂ ਹੀ ਸਾਦੀ ਹੁੰਦੀ ਸੀ, ਔਰ ਫਿਰ ਉਹਨੂੰ ਬਰਾਂਡੇ 'ਚ ਦਿਨੇ ਬਰਾਂਡੇ 'ਚ ਕਰ ਲੈਣਾ, ਕਿ ਧੁੱਪ ਹੁੰਦੀ ਸੀ, ਲੋਕ ਬਰਾਂਡਿਆਂ 'ਚ ਬਹਿ ਜਾਂਦੇ ਸਨ, ਅਤੇ ਜਾਂ ਫਿਰ ਬੂਟਿਆਂ ਦੇ ਥੱਲੇ, ਅਗਰ ਬਰਾਂਡਾ ਦਸਤਿਆਬ ਨਹੀਂ ਹੈ ਤਾਂ ਬੂਟਿਆਂ ਥੱਲੇ ਲੋਕ ਬੈਠੇ ਨੇ, ਅਤੇ ਫਿਰ ਜਦੋਂ ਸ਼ਾਮ ਹੋਣੀ ਤਾਂ ਉਹਨੂੰ ਫਿਰ ਵਿਹੜੇ 'ਚ ਕੱਢ ਲੈਣਾ। ਜੇ ਸਰਦੀਆਂ ਨੇ
ਧੁੱਪਾਂ ਨੇ ਤਾਂ ਵੀ ਲੋਕ ਮੰਜੀਆਂ 'ਤੇ ਬੈਠੇ ਨੇ, ਕੁਛ ਸਬਜ਼ੀ ਬਣਾਉਣੀ ਆ ਜਾਓ ਵੀ ਬਹਿ ਜਾਓ ਨਾਲ ਗੱਪਾਂ ਮਾਰੇ ਨਾਲ ਉਹ ਕਰੇ, ਔਰਤਾਂ ਸਿਲਾਈ ਕਢਾਈ ਕਰ ਰਹੀਆਂ ਨੇ ਮੰਜੀ 'ਤੇ ਬੈਠੀਆਂ ਨੇ, ਕੋਈ ਹੱਥ ਵਾਲੀ ਮਸ਼ੀਨ ਜਿਹੜੀ ਹੁੰਦੀ ਸੀ ਉਹ ਵੀ ਮੰਜੀ 'ਤੇ ਬਹਿ ਕੇ ਕੰਮ ਕੀਤਾ ਜਾਂਦਾ ਸੀ, ਬਸ ਸਾਰਾ ਮੰਜੀ ਇੱਕ ਲਾਜ਼ਮ ਮਲਜ਼ੂਮ ਸੀ। ਅੱਜ ਮੈਂ ਦੇਖਦੀ ਹਾਂ ਕਾਫੀ ਹੱਦ ਤੱਕ ਕਿਉਂਕਿ ਸਾਡੇ ਆਪਣੇ ਘਰਾਂ ਵਿੱਚ ਵੀ ਜਿਹੜਾ ਮੈਂ ਜਾਣੀ ਹਾਂ ਆਪਣੇ ਰਿਸ਼ਤੇਦਾਰਾਂ ਦੇ ਘਰਾਂ 'ਚ ਮੰਜੀ ਹੁਣ ਨਾਯਾਬ ਹੋ ਗਈ ਹੈ, ਉਹਦੀ ਜਗ੍ਹਾ ਖੂਬਸੂਰਤ ਬੈੱਡ ਆ ਗਏ ਨੇ, ਡਰੈਸਿੰਗ ਟੇਬਲ ਕਮਰੇ ਸੱਜ ਗਏ ਨੇ, ਪਰ ਆਪਣੀ ਮੰਜੀ ਗਵਾਚ ਗਈ ਹੈ। ਕਿੱਥੋਂ ਲੈਵਾਂਗੇ ਉਹ ਮੰਜੀ ਦੁਬਾਰਾ ਮੰਜੀ? ਹੁਣ ਡਾਕਟਰ ਵੀ ਕਹਿੰਦੇ ਨੇ ਕਿ ਮੰਜੀ ਜਿਹੜੀ ਹੈ ਬੜੀ ਚੰਗੀ ਹੈ ਜੀ, ਸੌਣ ਵਾਸਤੇ ਤੁਹਾਡਾ ਲੱਕ ਠੀਕ ਰਹਿੰਦਾ ਵੇ, ਸਭ ਕੁਛ ਹੁੰਦਾ ਵੇ, ਪਰ ਆਪਣੀਆਂ ਚੀਜ਼ਾਂ ਨੂੰ ਇੰਨੀ ਤੇਜ਼ੀ ਦੇ ਨਾਲ ਛੱਡ ਦਿੱਤਾ ਗਿਆ ਕਿ ਉਹ ਮੰਜੀ ਹੁਣ ਨਾਯਾਬ ਹੋ ਗਈ ਹੈ, ਬਹੁਤ ਘੱਟ ਨਜ਼ਰ ਆਉਂਦੀ ਹੈ। ਉਹ ਮੰਜੀਆਂ ਫਿਰ ਜਦੋਂ ਵਿਹੜਿਆਂ 'ਚ ਹੁੰਦੀਆਂ ਸਨ, ਕਈ ਕਈ ਮੰਜੀਆਂ ਹੁੰਦੀਆਂ ਸਨ ਕਿ ਫਿਰ ਕੋਈ ਸਾਰਿਆਂ ਨੇ ਇਕੱਠੇ ਹੋਣਾ, ਕਹਿਣਾ ਵੀ ਦੋ ਮੰਜੇ ਹੋਰ ਖਿੱਚ ਲਿਆਵੋ ਅਤੇ ਬਹਿਣਾ ਸਾਰਿਆਂ ਨੇ ਵਿਹੜਿਆਂ ਵਿੱਚ। ਅਤੇ ਸ਼ਾਦੀ ਵਿਆਹ ਹੁੰਦਾ ਸੀ, ਦੂਸਰਿਆਂ ਦੇ ਘਰਾਂ 'ਚ ਮੰਜੀਆਂ ਮੰਗੀਆਂ ਜਾਂਦੀਆਂ ਸਨ ਕਿ ਮਹਿਮਾਨ ਆਉਣੇ ਨੇ ਅਤੇ ਲਿਆਓ ਵੀ ਇਕੱਠੀਆਂ ਕਰੋ ਮੰਜੀਆਂ, ਦੋ ਇੱਕ ਇੱਕ ਦੋ ਦੋ ਮੰਜੀ ਸਾਰਿਆਂ ਨੇ ਦੇਣੀ ਵਿਹੜੇ ਵਿੱਚ, ਵੱਡੇ ਵੱਡੇ ਵਿਹੜੇ ਹੁੰਦੇ ਸਨ ਲੋਕਾਂ ਦੇ, ਅਤੇ ਉਹ ਫਿਰ ਮੰਜੀ ਉਹਦੇ 'ਚ ਰੱਖੀ ਜਾਂਦੀ ਸੀ, ਮਹਿਮਾਨਾਂ ਨੂੰ ਸਵਾਉਣ ਦਾ ਇਹਤਮਾਮ ਕੀਤਾ ਜਾਂਦਾ ਸੀ। ਉਸ ਤੋਂ ਬਾਅਦ ਫਿਰ ਕੁਛ ਹੋਇਆ, ਫਿਰ ਉਹ ਨਿਵਾੜ ਵਾਲੀਆਂ ਆ ਗਈਆਂ ਕਿ ਨਿਵਾੜ ਆ ਗਈ, ਉਹ ਉਹਦੀਆਂ ਮੰਜੀਆਂ ਬੁਣੀਆਂ ਜਾਣ ਲੱਗੀਆਂ ਕਿ ਉਹ ਫਿਰ ਨਿਵਾੜ ਜਿਹੜੀ ਹੈ ਉਹਦੇ ਨਾਲ ਫਿਰ ਮੰਜੀ ਬੁਣੀ ਜਾਂਦੀ ਸੀ, ਔਰ ਫਿਰ ਉਹਨੂੰ ਵੀ ਇਸਰੇ ਕੱਪੜੇ ਦੀ ਹੁੰਦੀ ਸੀ, ਉਹਨੂੰ ਖਿੱਚਿਆ ਜਾਂਦਾ ਸੀ, ਉਹਨੂੰ ਟਾਈਟ ਕੀਤਾ ਜਾਂਦਾ ਸੀ, ਉਹ ਜ਼ਰਾ ਮੁਸ਼ਕਿਲ ਕੰਮ ਸੀ ਦੂਸਰੀ ਮੰਜੀ ਨਾਲੋਂ, ਇਹਦਾ ਇਹਦੀ ਬੁਣਾਈ ਮੁਸ਼ਕਿਲ ਸੀ ਪਹਿਲੇ ਵਾਲੀ ਮੰਜੀ ਦੀ ਕਿ ਸੂਤਰ ਨਾਲ ਬਰੀਕ ਬਰੀਕ ਬਣਾਈ ਹੁੰਦੀ ਸੀ ਉਹਦੀ, ਅਤੇ ਨਿਵਾੜ ਵਾਲੀ ਜਲਦੀ ਮਤਲਬ ਬੁਣੀ ਜਾਂਦੀ ਸੀ, ਦੋ ਬੰਦੇ ਬੈਠਦੇ ਸਨ ਜਲਦੀ, ਪਰ ਇਹਦੀ ਫਿਰ ਜਦੋਂ ਖਿੱਚਣਾ ਹੁੰਦਾ ਸੀ ਉਦੋਂ ਕੰਮ ਥੋੜ੍ਹਾ ਜ਼ਿਆਦਾ ਹੁੰਦਾ ਸੀ ਕਿ ਦੋਨੋਂ ਪਾਸੇ ਫਿਰ ਬੈਠ ਕੇ ਟਾਈਟ ਕਰਨੀ, ਉਹ ਵੀ ਬੜੀ ਅੱਛੀ ਮੰਜੀ ਚੱਲਦੀ ਸੀ, ਪਰ ਹੈਗੀ ਮੰਜੀ ਸੀ ਉਹ। ਫਿਰ ਉਹਨਾਂ ਨੇ ਜਦੋਂ ਨਿਵਾੜ ਨੂੰ ਗੰਦੀ ਹੋ ਜਾਣੀ ਨਿਵਾੜ, ਅਤੇ ਫਿਰ ਉਹਨੂੰ ਖੋਲ੍ਹ ਕੇ ਧੋਣਾ, ਧੋ ਕੇ ਉਹਨੂੰ ਦੁਬਾਰਾ ਤੋਂ ਸਾਫ਼ ਕਰਕੇ ਸਾਰਾ, ਅਤੇ ਫਿਰ ਉਹਨੂੰ ਦੁਬਾਰਾ ਤੋਂ ਉਹਦੀ ਮੰਜੀ ਬਣਾਈ ਜਾਂਦੀ ਸੀ, ਕਿਤੋਂ ਅਗਰ ਥੋੜ੍ਹੀ ਜਿਹੀ ਫੱਟ ਗਈ ਹੈ ਨਿਵਾੜ ਕੁਛ ਹੋ ਗਿਆ, ਉਹਨੂੰ ਟਾਂਕਾ ਲਾ ਕੇ ਉਹਨੇ ਹਿੱਸੇ ਨੂੰ ਕੱਟ ਕੇ ਰਿਪੇਅਰ ਕਰਕੇ ਅਤੇ ਦੁਬਾਰਾ ਤੋਂ ਮੰਜੀ ਬਣਾ ਲਈ ਜਾਂਦੀ ਸੀ, ਧੋਣ ਲਈ ਜਾਂਦੀ ਸੀ। ਲੇਕਿਨ ਜ਼ਿਆਦਾ ਸੂਤਰ ਵਾਲੀ ਅਤੇ ਜਿਹੜੀ ਉਹ ਮੰਜੀ ਹੈ ਨਾ, ਉਹ ਸਭ ਤੋਂ ਜ਼ਿਆਦਾ ਲੱਕੜ ਵਾਲੀ ਮੰਜੀ ਜਿਹੜੀ ਉਹ ਇੰਨੀ ਚੱਲਦੀ ਸੀ ਕਿ ਕੋਈ ਘਰ ਕੋਈ ਵਿਹੜਾ ਕੋਈ ਜਗ੍ਹਾ ਤੁਹਾਨੂੰ ਬਾਹਰ ਬੂਟਿਆਂ ਥੱਲੇ ਵੀ ਬੰਦੇ ਬੈਠਦੇ ਸਨ ਅਤੇ ਮੰਜੀਆਂ ਡਾ ਕੇ ਬੈਠਦੇ ਸਨ, ਜਿੱਥੇ ਚਾਰ ਦੋਸਤ ਬੈਠੇ ਨੇ ਲਿਆਓ ਵੀ ਮੰਜਾ ਖਿੱਚ ਲਿਆਓ, ਕਿਸੇ ਨੇ ਐਸਾ ਮੋਢਿਆਂ 'ਤੇ ਚੁੱਕ ਕੇ ਲੈਣਾ ਅਤੇ ਬਾਹਰ ਵਿਛਾ ਲੈਣਾ ਚੁੱਕ ਕੇ, ਅਤੇ ਇਸ ਤਰ੍ਹਾਂ ਵੀ ਚੁੱਕ ਕੇ ਲੈਂਦੇ ਹੁੰਦੇ ਸਨ ਮੰਜੀ ਨੂੰ, ਅਤੇ ਮੰਜੀ ਨੂੰ ਘੜੀਸ ਕੇ ਵੀ ਇਸ ਤਰ੍ਹਾਂ ਕਰ ਲਈਦਾ ਸੀ ਕਿ ਥੋੜ੍ਹਾ ਜਿਹਾ ਫਾਸਲਾ ਵਿੱਚ ਚਲੋ ਵੀ ਖਿੱਚ ਕੇ ਇਸ ਤਰ੍ਹਾਂ ਕਰਕੇ ਘੜੀਸ ਕੇ ਲੈ ਆਵੋ, ਨਹੀਂ ਤਾਂ ਫਿਰ ਮੰਜਾ ਚੁੱਕ ਕੇ ਲੈ ਕੇ ਆਉਣਾ, ਜਾਂ ਫਿਰ ਲੋਕ ਕੋਈ ਐਸਾ ਕਰਕੇ ਮੋਢੇ 'ਤੇ ਵੀ ਚੁੱਕ ਕੇ ਬਾਹਰ ਲੈ ਜਾਂਦੇ ਸਨ ਕਿ ਚਲੋ ਵੀ ਅਸੀਂ ਬਾਹਰ ਬਹਿਣ ਲੱਗੇ ਹਾਂ, ਮੰਜਾ ਬਾਹਰ ਲੈ ਜਾਈਏ। ਹੁਣ ਉਹ ਮੰਜੀਆਂ ਰਹੀਆਂ ਹੀ ਨਹੀਂ, ਹੁਣ ਉਹ ਜ਼ਮਾਨੇ ਰਹੇ ਹੀ ਨਹੀਂ ਨੇ ਕਿ ਜੋ ਲੋਕ ਮੰਜੀਆਂ 'ਤੇ ਸੌਂਦੇ ਸਨ ਅਤੇ ਸਕੂਨ ਦੀ ਨੀਂਦ ਆਉਂਦੀ ਸੀ। ਹੁਣ ਹਰ ਘਰ ਵਿੱਚ ਬਿਹਤਰੀਨ ਮੈਂ ਦੇਖਦੀ ਹਾਂ ਫਰਨੀਚਰ ਆ ਗਿਆ ਵੇ, ਪਰ ਮੰਜਾ ਆਪਣਾ ਗੁਆਚ ਗਿਆ ਵੇ, ਪਤਾ ਨਹੀਂ ਕਿਉਂ ਇਸ ਤਰ੍ਹਾਂ ਹੋਇਆ ਵੇ। ਬਹਿਰਹਾਲ ਮੈਨੂੰ ਤਾਂ ਹਾਲੇ ਵੀ ਮੰਜੀ ਬੜੀ ਪਸੰਦ ਹੈ, ਮੈਂ ਮੰਜੀ ਦੀ ਦੀਵਾਨੀ ਹਾਂ। ਅਗਰ ਕਿਤੇ ਮੈਂ ਕਿਸੇ ਜਾਵਾਂ ਐਸੀ ਜਗ੍ਹਾ 'ਤੇ ਉੱਥੇ ਮੈਂ ਅਗਰ ਮੈਨੂੰ ਮੰਜੀ ਦਸਤਿਆਬ ਹੋਵੇ ਤਾਂ ਮੈਂ ਮੰਜੀ 'ਤੇ ਜ਼ਰੂਰ ਸੌਂਦੀ ਹਾਂ, ਮੈਨੂੰ ਬਹੁਤ ਅੱਛੀ ਲੱਗਦੀ ਹੈ। ਪਾਕਿਸਤਾਨ 'ਚ ਜਿਹੜਾ ਸਾਡਾ ਘਰ ਹੈ ਹੈਦਰਾਬਾਦ ਵਿੱਚ, ਉਹਦੇ ਹਾਲੇ ਵੀ ਮੇਰੇ ਕੋਲ ਦੋ ਮੰਜੀਆਂ ਹੈਗੀਆਂ ਨੇ, ਅਤੇ ਉੱਥੇ ਮੈਂ ਜਦੋਂ ਵੀ ਜਾਂਦੀ ਹਾਂ, ਹਾਲਾਂਕਿ ਉੱਪਰ ਵਾਲੇ ਫਲੋਰ ਵਿੱਚ ਬੈੱਡ ਵੀ ਹੈਗੇ ਨੇ ਸਾਡੇ ਕੋਲ, ਅਤੇ ਉਹ ਬੈੱਡ ਨੇ ਮੈਂ ਕਦੀ ਬੈੱਡ 'ਤੇ ਨਹੀਂ ਉਦੋਂ ਸੁੱਤੀ, ਮੈਂ ਆਪਣੀ ਜਾ ਕੇ ਜਦੋਂ ਜਾਂਦੀ ਹਾਂ ਆਪਣੀ ਮੰਜੀ 'ਤੇ ਹੀ ਸੌਂਦੀ ਹਾਂ। ਮੈਨੂੰ ਬੜਾ ਅੱਛਾ ਲੱਗਦਾ, ਪੁਰਾਣੀਆਂ ਮੰਜੀਆਂ ਨੇ ਸਭ ਕੁਛ, ਪਰ ਇੰਨਾ ਸੌਣ ਦਾ ਅਤੇ ਮਜ਼ਾ ਆਉਂਦਾ ਕਿ ਦੁਨੀਆ ਦੇ ਬਿਹਤਰੀਨ ਬੈੱਡ ਵੀ ਜਿਹੜੇ ਨੇ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ ਜਿਹੜੇ ਮੰਜੀ 'ਤੇ ਸੌਣ ਦਾ ਮਜ਼ਾ ਆਉਂਦਾ ਵੇ। ਸਾਡੇ ਅੱਬੂ ਅੱਲਾ ਜੰਨਤ ਨਸੀਬ ਕਰੇ ਕਹਿੰਦੇ ਹੁੰਦੇ ਸਨ ਕਿ ਮੈਨੂੰ ਬਿਸਤਰਾ ਨਾ ਵਿਛਾ ਕੇ ਦੇਵੋ, ਸਰਦੀਆਂ 'ਚ ਤਾਂ ਵਿਛਾਉਂਦੇ ਸਨ ਬਿਸਤਰਾ, ਸਾਰੇ ਸਰਦੀ ਤੋਂ ਬਚਣ ਦਾ ਹੁੰਦਾ ਸੀ ਕਿ ਬਈ ਸਰਦੀ ਹੈ, ਪਰ ਗਰਮੀਆਂ 'ਚ ਬਿਸਤਰਾ ਨਹੀਂ ਵਿਛਾਉਂਦੇ ਸਨ, ਉਹ ਸਿਰਫ ਸਰਾਣਾ ਰੱਖਦੇ ਸਨ ਅਤੇ ਉਹਨਾਂ ਨੇ ਲੇਟ ਜਾਣਾ, ਕਹਿਣਾ ਬੜਾ ਮੇਰਾ ਥਕੇਵਾਂ ਲੱਥ ਜਾਂਦਾ, ਮੈਂ ਮੰਜੀ 'ਤੇ ਸੋਨਾ ਵਾ ਨਾ ਅਤੇ ਮੈਨੂੰ ਬੜਾ ਆਰਾਮ ਦੀ ਨੀਂਦ ਆਉਂਦੀ, ਮੇਰਾ ਬਿਸਤਰਾ ਨਾ ਵਿਛਾ ਮਤਲਬ ਥੱਲੇ ਤਲਾਈ ਨਾ ਵਿਛਾਇਆ ਕਰੋ, ਅਤੇ ਇੰਨੀ ਆਰਾਮ ਦੀ ਹੁੰਦੀ ਸੀ, ਲੋਕ ਸਰਾਣਾ ਸੁੱਟਦੇ ਸਨ ਅਤੇ ਦਰੀ ਨਹੀਂ ਵੀ ਵਿਛਾਈ, ਦੁਪਹਿਰ ਨੂੰ ਸੌਂ ਗਏ ਹੋ ਬੂਟਿਆਂ ਥੱਲੇ ਸੌਂ ਗਏ ਹੋ, ਅਤੇ ਮੰਜੀ ਜਿਹੜੀ ਸੀ ਤੁਹਾਡਾ ਹਰ ਤੁਹਾਡੀ ਜ਼ਰੂਰਤ ਪੂਰੀ ਕਰਦੀ ਸੀ, ਤੁਸੀਂ ਸੋਫੇ ਦਾ ਵੀ ਕੰਮ ਕਰਦੀ ਸੀ, ਤੁਹਾਡੇ ਹਰ ਚੀਜ਼ ਦਾ ਕੰਮ ਕਰਦੀ ਸੀ, ਡਾਇਨਿੰਗ ਟੇਬਲ ਦਾ ਵੀ ਕਿਰਦਾਰ ਅਦਾ ਕਰਦੀ ਸੀ, ਬੱਚਿਆਂ ਨੇ ਪੜ੍ਹਨਾ ਵੀ, ਕੋਈ ਸਿਲਾਈ ਕਰਨੀ ਹੈ, ਹਰ ਚੀਜ਼ ਵਾਸਤੇ ਮੰਜੀ ਦਸਤਿਆਬ ਸੀ ਕਿ ਮੰਜੀ 'ਤੇ ਬੈਠ ਕੇ ਜਿਹੜਾ ਵੀ ਤੁਸੀਂ ਕੰਮ ਕਰਨਾ ਵੇ ਉਹ ਕਰੋ। ਇਸ ਤਰ੍ਹਾਂ
किन्नू बैठ के खा रहे हैं लोग, मंजियां ते बैठ के खा रहे ने लोग, खाने खा रहे ने मंजियां ते बैठ के खा रहे ने। ते ओ मंजी इन्ना क लाजमी आइटम हुंदा सी, यकीन मनो कि असी जदों बस दफा अपने खाला दे पिंड च जाने हुंदे सां, मैं कई दफा तुहानूं दस्सिया वी आ सी, इन्नी मंजी हुंदी सी वेड़े च, मंजियां ही मंजियां डटियां हुंदियां सन, कि ओह फिर देख के ओह मंजर बड़ा खूबसूरत लगदा सी कि इन्नी मंजी कि ओह सारे सारिआं ने सौणा वे, ते इन्नियां मंजियां हुंदियां सन, वेरा भरिया हुंदा सी मंजियां दे नाल, अठ छे अठ मंजियां, ते हर घर दा वी इक इक समझो बड़ा औसत जिहा हिसाब सी ना कि भई अठ दस मंजियां होणियां होणियां ने, छे अठ अठ दस इन्नियां मंजियां, क्योंकि सब ने सौणा हुंदा सी, ते ओह किन्नी वी ताडी छोटी फैमिली, अगर छे अफराद दी वी फैमिली है ते छे मंजियां ते चाहीदियां ही ने, ते ओह फिर मंजी बस दफा दस कि बच्चियां वास्ते छोटी मंजी बनाई जांदी सी, बच्चियां नूं खुश करन वास्ते, शायद हले वी होए, छोटी मंजी बच्चियां नूं बना के दित्ती जांदी सी, बच्चे बड़े शौक दे नाल वी छोटी मंजी ते सौंदे सन कि साडी छोटी जी मंजी आ गई है, ते ओह उत्ते बच्चे उत्ते खेलदे सन या अपना सौंदे सन, बड़ा खुश होंदे सन, छोटी मंजी देख के बड़ी प्यारी लगदी है, ਉਹ ਇੰਨੀ ਸੋਹਣੀ ਲੱਗਦੀ ਸੀ ਕਿ ਸਾਰੀ ਵੱਡੀਆਂ ਮੰਜੀਆਂ ਵਿੱਚ ਇੱਕ ਛੋਟੀ ਮੰਜੀ ਪਈ ਹੋਈ, ਉਹ ਵੀ ਬੜੀ ਸੋਹਣੀ ਲੱਗਦੀ ਸੀ। ਤੇ ਉਹ ਮੰਜੀਆਂ ਸਾਡੀਆਂ ਗੁਆਚ ਗਈਆਂ, ਉਹ ਵਿਹੜੇ ਸਾਡੇ ਗੁਆਚ ਗਏ, ਤੇ ਉਹ ਚੀਜ਼ਾਂ ਨਹੀਂ ਰਹੀਆਂ, ਉਹਨਾਂ ਦੀ ਜਗ੍ਹਾ ਵੱਡੇ ਵੱਡੇ ਬੰਗਲੇ ਆ ਗਏ ਨੇ, ਬਹੁਤ ਖੂਬਸੂਰਤ ਦੁਨੀਆ ਦੇ ਫਰਨੀਚਰ ਆ ਗਏ ਨੇ, ਇੰਨੀ ਖੂਬਸੂਰਤ ਫਰਨੀਚਰ ਔਰ ਆਈਟਮ ਨੇ, ਤੁਸੀਂ ਦੇਖੋ ਤੁਸੀਂ ਹੈਰਾਨ ਰਹਿ ਜਾਂਦੇ ਹੋ, ਬੜੇ ਮਹਿੰਗੇ ਵੀ ਫਰਨੀਚਰ, ਬਸ ਉਹ ਸਾਦੀ ਜਿਹੀ ਮੰਜੀ ਉਹ ਜਿਹਦੀ ਬਿਲਕੁਲ ਚਾਰ ਪਾਵੇ, ਅਤੇ ਉਹ ਸਾਦੀ ਜੀ ਹੁੰਦੀ ਸੀ, ਉਹ ਉਹਦਾ ਹੁਸਨ ਆਪਣਾ ਹੀ ਨਹੀਂ, ਉਹ ਦੁਨੀਆ ਦਾ ਕੋਈ ਵੀ ਫਰਨੀਚਰ ਜਿਹੜਾ ਵੇ ਉਹਦਾ ਮੁਕਾਬਲਾ ਨਹੀਂ ਕਰ ਸਕਦਾ, ਜਿਹੜੇ ਲੋਕ ਬੰਜੀਆਂ 'ਤੇ ਸੁੱਤੇ ਨੇ, ਜਿਹਨਾਂ ਨੇ ਉਹਨਾਂ ਦਾ ਲੁਤਫ ਉਠਾਇਆ ਵੇ, ਜਿਹੜੇ ਉਹਨਾਂ 'ਤੇ ਬੈਠੇ ਨੇ, ਜਿਹੜੇ ਆਪਣੀ ਜ਼ਿੰਦਗੀ ਗੁਜ਼ਾਰੀ ਉੱਥੇ ਬਹਿ ਕੇ, ਕਿੰਨੋ ਵੀ ਖਾਧੇ ਨੇ ਉਹਨਾਂ ਮੰਜੀਆਂ 'ਤੇ, ਉਹਨਾਂ ਮੰਜੀਆਂ 'ਤੇ ਬਹਿ ਕੇ ਲਿਖਣੇ ਵੀ ਹੁੰਦੇ ਸਾਂ, ਆਪਣਾ ਬੈਠ ਕੇ ਕੁਛ ਕੰਮ ਵੀ ਕਰਨਾ ਹੈ ਉਹਨਾਂ, ਉਹ ਮੰਜੀਆਂ ਡਾਇਨਿੰਗ ਟੇਬਲ ਵੀ ਹੁੰਦੀਆਂ ਸਨ ਕਿ ਉਹ ਛਾਬਾ 'ਚ ਰੋਟੀ ਰੱਖੀ ਜੇ ਉਹ ਮੰਜੀਆਂ 'ਤੇ ਬਹਿ ਕੇ ਖਾ ਲਓ, ਅਤੇ ਉਹਨਾਂ ਮੰਜੀਆਂ ਨੂੰ ਸੌਣ ਦੇ ਵੀ ਕੰਮ ਲਿਆਦਾ ਜਾਂਦਾ ਸੀ, ਉਹਨਾਂ ਮੰਜੀਆਂ 'ਤੇ ਕੋਈ ਭਾਂਡੇ ਵੀ ਧੋ ਕੇ ਸੁਕਾ ਦਿੱਤੇ ਜਾਂਦੇ ਸਨ ਕਿ ਉਹ ਜਿਹੜੀਆਂ ਦੇਸ਼ਕੀਆਂ ਦੁਚਕੀਆਂ ਧੋਣੀਆਂ, ਮਿੱਟੀ ਲਾਉਣੀ ਨਾ ਪਿੱਛੇ, ਅਤੇ ਉਸ ਪਿੰਡ ਜਾਂਦੇ ਹੁੰਦੇ ਸਨ ਖਾਲਾਂ ਦੇ ਤੋਂ ਮਿੱਟੀ ਲਾ ਕੇ ਉਹ ਮੰਜੀਆਂ ਦੇ ਪਿੱਛੇ ਅਸਾਂ ਰੱਖ ਦਿੱਤੀਆਂ ਜਾਂਦੀਆਂ ਸਨ ਮੋਦੀਆਂ ਕਰਕੇ ਕਿ ਇਹ ਸੁੱਕ ਜਾਣ, ਬਰਤਨ ਸੁੱਕ ਜਾਣ। ਤਾਂ ਮੰਜੀ ਹਰ ਕਿਸਮ ਦਾ ਕਿਰਦਾਰ ਅਦਾ ਕਰਦੀ ਸੀ ਤੁਹਾਡੀ ਜ਼ਿੰਦਗੀ 'ਚ, ਹਰ ਕਿਸਮ ਦੀ ਸਹੂਲਤ ਸੀ, ਬਸ ਮੰਜੀ ਹੋਣੀ ਚਾਹੀਦੀ ਹੈ, ਉਹਨੂੰ ਜਿਸ ਤਰ੍ਹਾਂ ਮਰਜ਼ੀ ਤੁਸੀਂ ਇਸਤੇਮਾਲ ਫਿਰ ਕਰੋ, ਬਹਿ ਕੇ ਸਬਜ਼ੀਆਂ ਕੱਟੋ ਅਤੇ ਖਾਓ ਅਤੇ ਪੀਓ ਅਤੇ ਮੂੰਗਫਲੀਆਂ ਖਾਓ, ਜੋ ਮਰਜ਼ੀ ਕਰੋ, ਮੰਜੀ ਹਰ ਵਕਤ ਦਸਤਿਆਬ ਹੁੰਦੀ ਸੀ। ਹੁਣ ਜਿਹੜਾ ਨਜ਼ਰ ਨਹੀਂ ਆਉਂਦੀ, ਹੁਣ ਮੰਜੀਆਂ 'ਤੇ ਬਹਿਣ ਵਾਲੇ ਲੋਕ ਜਿਹੜੇ ਨੇ ਉਹ ਘੱਟ ਹੋ ਗਏ ਨੇ, ਹੁਣ ਬੈੱਡਾਂ ਦੀ ਜਿਹੜੇ ਬੈੱਡ ਆ ਗਏ ਨੇ ਔਰ ਬੜੇ ਖੂਬਸੂਰਤ ਜਿਹੜੀ ਗੱਦੇ ਆ ਗਏ ਨੇ ਫੋਮ ਦੇ, ਔਰ ਬਹੁਤ ਚੀਜ਼ਾਂ ਆ ਗਈਆਂ ਨੇ, ਮੰਜੀ ਸਾਡੀ ਗੁਆਚ ਗਈ ਹੈ, ਉਹ ਪਤਾ ਨਹੀਂ ਕਿੱਥੇ ਵੇ, ਬਹੁਤ ਘੱਟ ਤਾਦਾਦ ਵਿੱਚ ਹੈਗੀ ਹੈ, ਹਲੇ ਐਸਾ ਨਹੀਂ ਹੈ ਕਿ ਖਤਮ ਹੋਈ ਹੈ, ਲੇਕਿਨ ਜ਼ਿਆਦਾਤਰ ਘਰਾਂ ਵਿੱਚੋਂ ਮੰਜੀ ਦਾ ਕਿਰਦਾਰ ਜਿਹੜਾ ਨਾ ਮੰਜੀ ਖਤਮ ਹੋ ਗਈ ਹੈ, ਹੁਣ ਲੋਕ ਪਸੰਦ ਨਹੀਂ ਕਰਦੇ, ਕਹਿੰਦੇ ਨਹੀਂ ਜੀ ਅਸੀਂ ਬੈੱਡ 'ਤੇ ਸੋਵਾਂਗੇ, ਮੰਜੀ 'ਤੇ ਕੌਣ ਸੋਵੇ, ਅਤੇ ਹਾਲਾਂਕਿ ਮੰਜੀ ਦੀ ਬੜੀ ਸ਼ਾਨ ਹੈ ਬਈ, ਮੰਜੀ ਨੂੰ ਤੁਸੀਂ ਕੀ ਸਮਝਦੇ ਹੋ, ਮੰਜੀ ਬੜੀ ਸ਼ਾਨਾਂ ਵਾਲੀ ਹੈ ਕਿ ਉਹ ਇਸ ਤਰ੍ਹਾਂ ਕਰਕੇ ਬਿਠਾਉਂਦੀ ਹੈ ਲੋਕਾਂ ਨੂੰ ਆਪਣੇ ਉੱਪਰ, ਅਤੇ ਉੱਥੇ ਬਹਿੰਦੇ ਸੋ ਅਤੇ ਤੁਸੀਂ ਗੱਪਾਂ ਮਾਰਦੇ ਸੋ ਕਰਦੇ ਸੋ, ਮੰਜੀਆਂ ਵਾਲੇ ਦੌਰ ਕਿੱਥੇ ਆਉਣੇ ਨੇ, ਅਤੇ ਮੰਜੀਆਂ ਚਲੀਆਂ ਗਈਆਂ ਨੇ, ਉਹ ਦੌਰ ਵੀ ਚਲੇ ਗਏ ਨੇ, ਪਰ ਇਹ ਵੀ ਕਿ ਉਹ ਦੌਰ ਆਉਣੇ ਨਹੀਂ ਨੇ, ਉਹ ਲੈ ਆਵੋ ਤੁਸੀਂ ਚੰਗੇ ਤੋਂ ਚੰਗੇ ਫਰਨੀਚਰ, ਲੈ ਆਵੋ ਤੁਸੀਂ ਬਿਹਤਰੀਨ ਕੁਆਲਿਟੀ ਦੀਆਂ ਚੀਜ਼ਾਂ, ਪਰ ਜਿਹੜਾ ਮੰਜੀ ਦਾ ਮਜ਼ਾ ਸੀ ਨਾ, ਜਿਹਨਾਂ ਨੇ ਮੰਜੀਆਂ 'ਤੇ ਬਹਿ ਕੇ ਆਪਣਾ ਟਾਈਮ ਗੁਜ਼ਾਰਿਆ ਵਕਤ, ਉਹ ਜਿਹੜਾ ਵੇ ਉਹ ਅਨੋਖਾ ਵਕਤ ਸੀ, ਉਹ ਨਾਇਆਬ ਵਕਤ ਸੀ, ਉਹ ਵੇਲੇ ਹੁਣ ਮੁੜ ਕੇ ਆਉਣੇ ਨਹੀਂ ਨੇ, ਬਹਰਹਾਲ ਅਸੀਂ ਉਹਨਾਂ ਨੂੰ ਯਾਦ ਕਰਦੇ ਰਹਿਣਾ ਵੇ। ਅਤੇ ਮੰਜੀ ਦੇ ਹਵਾਲੇ ਨਾਲ ਬਸ ਕੋਈ ਐਸਾ ਕੋਈ ਖਾਸ ਮੇਰੀ ਯਾਦ ਨਹੀਂ ਸੀ, ਇੱਕ ਮੈਂ ਜ਼ਾਤੀ ਤੌਰ 'ਤੇ ਜਦੋਂ ਮੈਂ ਜਾਂਦੀ ਹਾਂ, ਹੁਣ ਪਾਕਿਸਤਾਨ ਵੀ ਜਾਈਦਾ ਵੇ, ਕਿਸੇ ਵੀ ਰਿਸ਼ਤੇਦਾਰ ਦੇ ਘਰ ਜਾਓ, ਤੁਹਾਨੂੰ ਮੰਜੀ ਨਹੀਂ ਮਿਲਦੀ ਹੈ, ਅੱਛੇ ਬੈੱਡ ਦਿੰਦੇ ਨੇ ਤੁਹਾਨੂੰ, ਅੱਛੇ ਕਮਰੇ ਡੈਕੋਰੇਟ ਨੇ ਸਭ ਕੁਝ, ਪਰ ਮੰਜੀ ਗੁਆਚ ਗਈ ਹੈ, ਅਤੇ ਮੈਨੂੰ ਬੜਾ ਦੁੱਖ ਹੁੰਦਾ, ਮੈਂ ਕਿਹਾ ਮੰਜੀ ਕਿੱਥੇ ਗਈ ਹੈ, ਇਸ ਤਰ੍ਹਾਂ ਘੜੀਸਨੇ ਸਾਂ ਮੰਜੀ, ਅਤੇ ਮੰਜੀ 'ਤੇ ਬਹਿ ਜਾਂਦੇ ਸਾਂ ਆਰਾਮ ਨਾਲ, ਲੇਟ ਜਾਓ, ਲੱਤਾਂ ਲਮਕਾ ਲਓ, ਬਹਿ ਜਾਓ, ਅਤੇ ਉਹ ਕਿੰਨਾ ਪਿਆਰਾ ਦੌਰ ਸੀ ਜਿਹੜਾ ਗੁਆਚ ਗਿਆ ਸਾਡਾ। ਬਹਿਰਹਾਲ ਹੁਣ ਇਹ ਵੇ ਕਿ ਦੁਨੀਆ ਨੇ ਤਰੱਕੀ ਕਰਦੇ ਜਾਣਾ ਵੇ, ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਗੁਆਚ ਗਈਆਂ ਹੁਣ ਉਹ ਵੇਲੇ ਆਉਣੇ ਤਾਂ ਨਹੀਂ ਨੇ, ਅਤੇ ਅਸੀਂ ਉਹਨਾਂ ਵੇਲਿਆਂ ਨੂੰ ਯਾਦ ਕਰਨਾ, ਸਾਨੂੰ ਤਾਂ ਮੰਜੀਆਂ ਨਾਲ ਪਿਆਰ ਹੈ, ਅਸੀਂ ਉਹਨਾਂ ਮੰਜੀਆਂ 'ਤੇ ਸੁੱਤੇ ਹਾਂ, ਅਸੀਂ ਉਹਨਾਂ ਮੰਜੀਆਂ 'ਤੇ ਖੇਲੇ ਹਾਂ, ਅਸੀਂ ਉਹਨਾਂ ਮੰਜੀਆਂ 'ਤੇ ਬੈਠ ਕੇ ਲਿਖਾਈਆਂ ਵੀ ਕੀਤੀਆਂ ਨੇ, ਅਸੀਂ ਉਸ ਮੰਜੀਆਂ 'ਤੇ ਬੈਠ ਕੇ ਸ਼ਰਾਰਤਾਂ ਵੀ ਕੀਤੀਆਂ ਨੇ,
ਬੂਟਿਆਂ ਦੀ ਛਾਵਾਂ 'ਚ ਵੀ ਬੈਠੇ ਹਾਂ ਨਾ ਮੰਜੀਆਂ ਥੱਲੇ, ਤਾਂ ਅਸੀਂ ਉਹਨਾਂ ਮੰਜੀਆਂ ਨੂੰ ਭੁੱਲ ਨਹੀਂ ਸਕਦੇ ਹਾਂ। ਅਤੇ ਉਹ ਜ਼ਮਾਨੇ ਨਾਯਾਬ ਹੋਏ, ਅਤੇ ਉਹ ਨਾਯਾਬ ਜ਼ਮਾਨਿਆਂ ਦਾ ਜ਼ਿਕਰ ਅਸੀਂ ਕਰਦੇ ਰਹਿਣਾ ਹੋਵੇ, ਅਸੀਂ ਭੁੱਲਣਾ ਨਹੀਂ ਹੈ ਅਤੇ ਨਾ ਹੀ ਕਿਸੇ ਨੂੰ ਭੁੱਲਣ ਦੇਣਾ ਹੋਵੇ। ਤਾਂ ਹੁਣ ਮੈਂ ਚਾਹੁੰਦੀ ਹਾਂ, ਗੱਲ ਸਾਡੀ ਕਾਫੀ ਲੰਬੀ ਹੋ ਗਈ ਹੈ ਮੰਜੀ ਦੇ ਹਵਾਲੇ ਨਾਲ, ਅਤੇ ਫਿਰ ਇਨਸ਼ਾਅੱਲਾ ਕਿਸੇ ਨਵੀਂ ਯਾਦ ਦੇ ਨਾਲ, ਕਿਸੇ ਨਵੀਂ ਗੱਲ ਦੇ ਨਾਲ ਅਸੀਂ ਆਵਾਂਗੇ। ਅਤੇ ਇੱਕ ਮੈਨੂੰ ਕਮੈਂਟ ਆਇਆ, ਜਿਹੜੀ ਮੈਂ ਉਹ ਮੋਚੀ ਵਾਲੀ ਵੀਡੀਓ ਪਾਈ ਸੀ ਉੱਤੇ ਮੁਹੰਮਦ ਮੀਆਂ ਸਾਹਿਬ ਦਾ, ਉਹਨਾਂ ਨੇ ਲਿਖਿਆ ਕਿ ਤੁਸੀਂ ਪੰਪੀ ਵੀ ਇੱਕ ਬੜੀ ਮਸ਼ਹੂਰ ਹੁੰਦੀ ਸੀ, ਤੁਸੀਂ ਪੰਪੀ ਦਾ ਜ਼ਿਕਰ ਨਹੀਂ ਕੀਤਾ। ਉਸ ਜ਼ਮਾਨੇ 'ਚ ਪੰਪੀ ਵੀ ਬੜੀ ਮਸ਼ਹੂਰ, ਵਾਕਈ ਪੰਪੀ ਬਹੁਤ ਮਸ਼ਹੂਰ ਹੁੰਦੀ ਸੀ। ਮੈਂ ਫਿਰ ਉਹਨਾਂ ਨੂੰ ਕਮੈਂਟ 'ਚ ਲਿਖਿਆ ਕਿ ਬਈ ਜਿਹੜਾ ਮੈਂ ਮੋਚੀ ਦੇ ਹਵਾਲੇ ਨਾਲ ਗੱਲ ਕੀਤੀ ਸੀ, ਉਹ ਜਿਹੜੀ ਵਧਰਾ ਗਡਾਨੇ ਸਾ, ਉਹ ਜੁੱਤੀਆਂ ਦਾ ਪੰਪੀ ਦਾ ਜ਼ਿਕਰ ਵੀ ਆ ਜਾਏਗਾ। ਹਲੇ ਅਸੀਂ ਇੱਥੇ ਬੈਠੇ ਹਾਂ, ਅਸੀਂ ਕਿਹੜਾ ਕਿਤੇ ਗਏ ਹਾਂ, ਅਤੇ ਪੰਪੀ ਦਾ ਵੀ ਅਸੀਂ ਜ਼ਿਕਰ ਕਰ ਦੇਵਾਂਗੇ ਕਿਸੇ ਦਿਨ। ਅਤੇ ਹੁਣ ਮੈਂ ਚੱਲਨੀ ਹਾਂ। ਅਗਰ ਤੁਹਾਨੂੰ ਮੇਰਾ ਸਾਥ ਅੱਛਾ ਲੱਗਦਾ ਹੈ, ਕੋਈ ਗੱਲ ਅੱਛੀ ਲੱਗਦੀ ਹੈ, ਤਾਂ ਬਈ ਲਾਈਕ ਕਰ ਦਿਉ, ਸਬਸਕ੍ਰਾਈਬ ਕਰ ਦਿਉ, ਅਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ। ਮੈਨੂੰ ਬੜੀ ਖੁਸ਼ੀ ਹੋਈ ਜਦੋਂ ਮੈਨੂੰ ਕਮੈਂਟ ਮਿਲਿਆ, ਅਤੇ ਮੈਨੂੰ ਅੱਛਾ ਲੱਗਿਆ। ਅਤੇ ਤੁਸੀਂ ਕਮੈਂਟ ਕਰੋ ਕਿ ਮੈਨੂੰ ਦੱਸੋ ਕਿ ਤੁਹਾਨੂੰ ਇਹ ਨਾਯਾਬ ਜ਼ਮਾਨੇ ਦੀਆਂ ਹਵਾਲੇ ਨਾਲ ਜਿਹੜੀ ਗੱਲਾਂ ਅਸੀਂ ਕਰਨੇ ਹਾਂ, ਯਾਦਾਂ ਸ਼ੇਅਰ ਕਰਨੇ ਹਾਂ, ਤੁਹਾਨੂੰ ਚੰਗੀਆਂ ਲੱਗ ਰਹੀਆਂ ਨੇ ਜਾਂ ਨਹੀਂ ਲੱਗ ਰਹੀਆਂ। ਅਤੇ ਹੁਣ ਮੈਂ ਚੱਲਦੀ ਹਾਂ, ਅਤੇ ਅੱਲਾ ਹਾਫਿਜ਼ ਅਤੇ ਰੱਬ ਰਾਖਾ।